ਪਰ ਇਹ ਗੱਲ ਕਿ ਰੈਂਟ ਤੇ ਵੀ ਭੁੱਲ ਭੁੱਲ ਜਾਂਦਾ ਬਾਅਦ ਘਰ ਹੋਣਾ ਚੇਤਾ ਨਹੀਂ ਰਹਿੰਦਾ ਜਦੋਂ ਆਪਾਂ ਆਪਣੀ ਚੀਜ਼ ਖਰੀਦਣਾ ਫਿਰ ਕਹਿੰਦਾ ਉਹ ਲਹਿੰਗਾ ਕੱਢ ਕੇ ਉਹ ਡਰੈਸ ਮਤਲਬ ਇੱਕ ਵਾਰੀ ਬਹਿਣਾ ਬਾਅਦ ਚ ਪੈਣਾ ਨੀ ਸਹੀ ਗੱਲ ਹੈ ਚੱਲ हेलो जी सारा सत श्रीकाल ते यूट्यूब चैनल ते स्वागत करते हैं। उम्मीद करते सारे जने बहुत ही वधिया होगे। हुण साडे शॉपिंग जिहड़ी है शुरू हो गई है। प्रीत दी मैरिज आ नवंबर दे विच ते उहदे कारण करके उह बड़े दिनां ते वेखदे पए सी कि तुसीं मतलब मैं कदों जावां शॉपिंग करन वास्ते ते मेरे नाल जाणगे उह ते इस करके उहनां नूं अज शाम नूं आउणा। साडे गैसट आ गए आ ते उहनां नूं अटेंड करके कवल ते उहनां नूं सांभ सूंभ के फिर आपां परौणे नूं रोटी पाणी खवा के उस तों बाद तैयारी करदे। जतिंदर घर नहीं हैगे ते मैं उहनूं कहा कि मेरा मुंडा बहुत छोटा है जी ते आपां छेती छेती जावांगे छेती छेती वापस आ जाएंगे ते जिन्नी कु शॉपिंग होगी उन्नी कु आपां करांगे तो तुम दिखावे मार्केट आप खरीदते हैं क्योंकि उन्होंने कुछ समान देखना अपने सूट सलवार करने है ना जो भी होंगे लेडीज़ तो तुम्हें पता ही है शॉपिंग मुक्त नहीं है हम सा काम इधर तुरे रहने तो उस बाद अं गुरु नवाज का प्रोग्राम करना ही वह अं सोचा कि हम थोड़ा जहा लेट कर लिए क्योंकि नवंबर के मैरिज है तुम्हें पता किन्ने काम हो जाते गौन बिठा लो खंड पट साहब करवाना आप इदा किन्ने काम हो जाने चूड़ियाँ का फंक्शन भी आना फिर आप थोड़ा लेट कर दिया सारे रिश्तेदार सा तैयार हो तीन ब्लॉग राही वेख लियो मेरे को फोन करने का टाइम नहीं लगता जनवरी करा आप प्रोग्राम ठीक है ना रोज ते मैं ताला ना ना कितना लग गया अच्छा फल फ्रूट ला गई ना ईता कर क्या कहते मासी मैं ता नहीं आखा दी मैं चल बेचारी की खाना होना डॉक्टर मना किया अच्छा ला आने अज फिर ला गए उन्हें की ले आऊंगे दो ससा हथ अजे उत्ते तीन जनी है मासी के ब्लॉग वेंदे रोज तुम है मासी मासी की नौ पिंड है पदरी आहो जी नौ चंगी माड़िया वा मेरा कोई चुप करके पिछाई थी कूड़ी मासा ना जेडे वे कोई वैल्यू नहीं जेडे निके एक गोदी च इधर पै एक गोदी च इधर पई एक इधर पै इन्हां दी वैल्यू होना उन्हां दी कोई नहीं तुसीं जाओ उधर चल जाओ चल जाओ उन्हूं भाजो अपनी मस्ती खेड गोदी लेके बैठे रहना पेपरी का कोई टेंशन ब्याह की फिर बहाल बह गए ब्याह वेखो दी रुपया 300 दियो नाले खाण पीने की वधिया मिल जाए खाल बील वो कुछ उड़ा दे ना कर रहे तू इत रह करे ना मीह पै डिया बार
ਐਦਾਂ ਦੀ ਸੱਸ ਚਾਹੀਦੀ ਇੱਧਰ ਦੀ मासी आड़ी तीजी भैन भी आ गई जे नौ तीन हो गई ससा भी तीन हो गई बाद चे आई फोन को डेड होना फिर नवा वर्जन आऊगा सारी नव ससा कट्ठिया हो गई हूं करो गल लड़ो आ इधर गां आ कर तेरी यह काम च मत मारी अजे तेरी तेन पता कुछ नहीं लगन दिया तैयारी कौन तेरी सारी फिटिंग वगैरह अल्टर होके मिलेगी ठीक सोनी लगी ते ड्रेस हां दी सोनी है कमल ये भी टेंशन है जो अपनी चीज ला ली जाए फिर बंदे ने होंगे कि पई रहनी है ना हाँ। जे पर रेंट दे लैने फिर रेंट चुभदा रहिंदा हाँ, पर एक गल कि रेंट ते भी भुल भुल जांदा बाहर घर होना चेता नहीं रहिंदा जो आप अपनी चीज खरीद लें फिर वह लेंगे कट के ड्रेस मतलब एक बार बहना बच पैना नहीं सही गल हाँ। चल कोई नहीं हूं अपना लहंगा जरा मैं पाना ही सिलेक्ट कर लिया मैं उस तो बाद चलते अपना शॉपिंग कर शॉपिंग करने कट तेन दिखाने की बाय करते चपला लिया मेनू चली हूं कि टाइम लगता मेरी छेती अगे होने पर घर जा बच्चे वेखा जाके लहंगा लूंगा वेखना वेख लिया सूट भी वेख लिया बस हम जाके हाँ जी सत श्री अकाल जी सारे मेरे वालों भी तो मैं पहुंचा घर तो मनदीप है रोटी तो यह कुत्ता इन पता लग गया भी ये आ गया तो यह रोना शुरू कर दिता फिर इन मैं बाहर घुमाव फिर चुप कर जाता तो हूँ मनदीप रोटी बना दी तो ये मम्मी भी सब्जी चीरन रहे हूँ मैं इनू घुमा फिरा लिया मैं आज बहर आन के तो खुश हो जाए ना अंदर अंदर ही रोने पे है ना तो अगला ब्लॉग तुम विखावे होम टूर का वह अज खलरा खलूरा सामभ लेना सारा पेंट हो गया तो हम तुम जरूर लैके आवेंगे नव होम टूर इधर मम्मी छिलन डे लसन मम्मी उत्ते ब्याह करो थले बह के छिलते रहते पखा छड़िया तू गई पनीर वाली रोटियां ओ बल्ले तेरे जी दी रह शाबाश खाना मैं खाना नहीं मैनू इन्ना पसंद नहीं पनीर इस करके एक साइड से चाह दे एक साइड से परौंठे लैओ लैओ मैं नजर काके नूं खड़ाउना है इदां ही करदा हुंदा मैं सेवा मंदी मेरा तां मोटरसाइकल वेच दिए वेख किदां घटा चढ़िया चलाउंदा मैं नहीं ओ किटा तां चढ़िया मिस्त्री लगे रहे उहनां करके तैनूं शौक है ना इहदा तू चला लै कर जा सके कुड़ियां चलाउंदियां ही आ जे सिख लै सब जैसा सिख लैने गड्डी दी जिदां विच बां चलाउंदी जा सकी इस तरह ओ तां मारा कुदरती दित्ती कुदरती थोड़ी सिखी आ वे वे सिखी आ चंगी आदत पा के बहर घुमा रात डैडी तेरे पुछो कही कह के मेनू बहर घुमा के लिया
ਫਿਰ ਬਾਹਰ ਕਮਾਇਆ ਫਿਰ ਸੁੱਤਾ ਜਾ ਕੇ ਮੈਂ ਜਦੋਂ ਆਵਾਂ ਨਾ ਮੇਰਾ ਇਹਨੂੰ ਤਾਰਨ ਨੂੰ ਜੀ ਨਹੀਂ ਕਰਦਾ ਮੈਂ ਚੁੱਕ ਕੇ ਕਦੀ ਆਏ ਨੂੰ ਤੇ ਉਹ ਮੁੜ ਕੇ ਲੱਭਦਾ ਰਹਿੰਦਾ ਪਰਸੋਂ ਮੈਨੂੰ ਪਰਸੋਂ ਮੈਂ ਸਾਰੀ ਰਾਤ ਨੂੰ ਸਾਰੀ ਰਾਤ ਨਹੀਂ ਮਿਲ ਕੇ ਘੰਟਾ ਇੱਕ ਪੂਰਾ ਲੈ ਕੇ ਘੁੰਮਦੀ ਰਹੀ ਫਿਰ ਜਾ ਕੇ ਸੁੱਤਾ ਫਿਰ ਸਵਾ ਦੀਦਾ ਇੱਕ ਰਾਤ ਮੈਂ ਡਿਊਟੀ ਤੇ ਨਾ ਜਦੋਂ ਮੈਂ ਡਿਊਟੀ ਤੇ ਨਾ ਉਹ ਦਿਨ ਲੱਭਦਾ ਰਹਿੰਦਾ ਵੀ ਘੁਮਾਉਣ ਵਾਲੇ ਕੌਣ ਇਹਨਾਂ ਨੂੰ ਕਿੰਨਾ ਹਸਤਾਉਂਦਾ ਹੈ ਚਲੋ ਇੱਧਰ ਆਹ ਲਓ ਪਰੌਂਠੀ ਖਾ ਲਓ ਪਹਿਲਾਂ ਲਓ ਵੀ ਅਰੇ ਡਿਊਟੀ ਤੋਂ ਬਾਅਦ ਚਾਹੀਦਾ ਨਿਆਣੇ ਪਹਿਲਾਂ ਚਕਾ ਦਿੰਦੇ ਸੀ ਮਾਵਾਂ ਦੇ ਸਵੇਰ ਦੇ ਸਾਂਭੇ ਆ ਹੁਣ ਤੁਸੀਂ ਸਾਂਭੋ ਇਹਦੇ ਡਿਊਟੀ ਜਾ ਕੇ ਕੱਪੜੇ ਲਾਏ ਆ ਲਾ ਕੇ ਤੇ ਜੇ ਮਾਸਾ ਜਾ ਇੱਧਰ ਨੂੰ ਆਇਆ ਆ ਬੜੇ ਉਹਨਾਂ ਰੋਂਡਿਆ ਜੇ ਬਾਹਰ ਮੈਂ ਤੇ ਕੱਪੜੇ ਲਾ ਕੇ ਜੇ ਤੇ ਮੈਂ ਹੈ ਮੈਂ ਚਾਹ ਤੇ ਬਣਾ ਦੋ ਚਾਹ ਪਿਓ ਆ ਪਹਿਲਾਂ ਇਹਨੂੰ ਮਾੜੀ ਗੇੜੀ ਲਵਾ ਲਿਆ ਹੋਇਆ ਇਹਨੂੰ ਮੈਂ ਗੇੜੀ ਲਵਾ ਕੇ ਲੈ ਆਏ ਹੋਣੇ ਜੇ ਬਾਹਰੋਂ ਹੁਣ ਇਹਨੂੰ ਮੈਂ ਬਾਹਰੋਂ ਗੇੜੀ ਲਵਾ ਕੇ ਲੈ ਆਇਆ ਮੈਨੂੰ ਦੂਜੇ ਸੂਟ ਪਾਏ ਮੌਸਮ ਖਰਾਬ ਜਿਹਾ ਹੋਇਆ ਨਾ ਮੈਂ ਮੁੜ ਗਵਾਚ ਬੱਚਿਆਂ ਥੋੜਾ ਰਹੇ ਤੇ ਉਹ ਦਿਲ ਵਾਤਾ ਸੂਟ ਆਂਦੇ ਨਹੀਂ ਇਹ ਗਰਮ ਲੱਗਣ ਦੇ ਨਹੀਂ ਨਹੀਂ ਅੱਜ ਤਾਂ ਅੱਜ ਮੌਸਮ ਠੰਡਾ ਵਾ ਤੇ ਤੁਹਾਨੂੰ ਮੈਂ ਗੱਲ ਜ਼ਰੂਰ ਦੱਸਣੀ ਚਾਹੂੰਗਾ ਕਿ ਮੈਂ ਗੁਰਸ਼ਰਨ ਨੂੰ ਮਜ਼ਾਕ ਕੀਤਾ ਹੈ ਕਿ ਤੇਰਾ ਵੀਜ਼ਾ ਇੱਥੋਂ ਆਇਆ ਹੈ ਉਹਨੇ ਏਜੰਟ ਨੇ ਸਾਨੂੰ ਥੋੜਾ ਜਿਹਾ ਖਰਾਬ ਕੀਤਾ ਹੈ ਜਿੱਥੇ ਅਸੀਂ ਪੇਪਰ ਦਿੱਤੇ ਤੇ ਮੈਂ ਉਹਨੂੰ ਇੱਕ ਸਿਰ ਮਜ਼ਾਕ ਕੀਤਾ ਹੈ ਵੀ ਇਹਨੇ ਤੇਰਾ ਵੀਜ਼ਾ ਲਵਾਇਆ ਤੇ ਇਹਦਾ ਸਲਾਪੇ ਐਵੇਂ ਕਿਤੇ ਵੀਜ਼ਾ ਲਵਾ ਲਿਓ ਉੱਥੋਂ ਸਾਰਿਆਂ ਜਾਣਿਆਂ ਨੇ ਵਧਾਈਆਂ ਦੇਣੀਆਂ ਸ਼ੁਰੂ ਕਰਤੀਆਂ ਤੇ ਅਜੇ ਦਾ ਕੋਈ ਵੀਜ਼ਾ ਨਹੀਂ ਆਇਆ ਉਹ ਸਿਰਫ ਮੈਂ ਮਜ਼ਾਕ ਕੀਤਾ ਸੀ ਅੱਗੇ ਦਾ ਮਜ਼ਾਕ ਨਹੀਂ ਗੰਦ ਡੋਣਾ ਠੀਕ ਹੈ ਉਹ ਵਿਚਾਰੇ ਸਾਰੇ ਉਹ ਨਾ ਵੇ ਸਾਰੇ ਵੇਖ ਕੇ ਤੇ ਵੀਜ਼ਾ ਲਵਾਉਣ ਚੱਲ ਜਾਂਦੇ ਪੈਸੇ ਫਸਾ ਦੇਣ ਤੇ ਉਹ ਸਾਰੇ ਕਹੀ ਜਾਂਦੇ ਕਿ ਸ਼ੰਦਾ ਵੀਜ਼ਾ ਆ ਗਿਆ ਤੇ ਇਪਲ ਉਹਨਾਂ ਨੂੰ ਲੱਗਣ ਦੇ ਪਾਰਟੀ ਦੇ ਜਸਲੀਨ ਦੀ ਪਾਰਟੀ ਕਰਕੇ ਤੇ ਵਿਚਾਰੇ ਦਾ ਵੀਜ਼ਾ ਕੋਈ ਨਹੀਂ ਆਇਆ ਮਾਰਾ ਜੇ ਕਿਤੇ ਕੋਈ ਕਰਮਾਂ ਦੇ ਹੋਵੇ ਆਊਗਾ ਤੇ ਵਧੀਆ ਹੋ ਜਾਊਗਾ ਤੇ ਆ ਜੀ ਵਿਚਾਰੇ ਦਾ ਕੋਈ ਵੀਜ਼ਾ ਆਇਆ ਪਰ ਉੱਥੋਂ ਨਹੀਂ ਆਇਆ ਕੋਈ ਐਵੇਂ ਨਾ ਕਿਤੇ ਉੱਥੇ ਚੱਲ ਜਿਓ ਮੈਂ ਜਾ ਕੇ ਡਵਾਤਾ ਮੈਂ ਭਾਜੀ ਵੇਲੇ ਵਿਚਾਰ ਡੋਨ ਨੂੰ ਹੀ ਸਾਰਾ ਭਾਜੀ ਹੋਰ ਕੰਮ ਕੀ ਇਹੋ ਤੇ ਕੰਮ ਆ ਇਹੋ ਕੰਮ ਬਸ ਕਦੀ ਕਿਸੇ ਦੀ ਬੇਇੱਜ਼ਤੀ ਤੇ ਕਦੀ ਕਿਸੇ ਦੀ ਬੇਇੱਜ਼ਤੀ ਅੱਗੇ ਤੁਸੀਂ ਸਮਝਦਾਰ ਜੇ ਡਿਊਟੀ ਤੇ ਰੱਖ ਲੇ ਦੋ ਤਿੰਨ ਦਿਨ ਮੈਨੂੰ ਕਹੇ ਤੂੰ ਆਪਣੇ ਘਰ ਨੀ ਜਾਣਾ ਤੇ ਮੈਨੂੰ ਕਹਿੰਦਾ ਮੈਂ ਵੀ ਵਿਚਾਰੀ ਰਹਿ ਨੀ ਰਹੀ ਮੈਂ ਚੱਲ ਉਹਨੇ ਆਪਣੇ ਘਰ ਹੀ ਜਾਣਾ ਮੈਂ ਚੱਲ ਆਹ ਪਰ ਇਹਦਾ ਜੀਵ ਨਹੀਂ ਲੱਗਣਾ ਉੱਥੇ ਵੇਖ ਦੋ ਮੈਂ ਮਨ ਚ ਹੀ ਸੋਚਿਆ ਬੈਠੇ ਬੈਠੇ ਨੇ ਮੈਂ ਕਿਹਾ ਯਾਰ ਇਦਾਂ ਮੈਨੂੰ ਕੋਈ ਘਰ ਜਾਣ ਤੋਂ ਰੋਕੂ ਤੇ ਮੈਨੂੰ ਕਿੰਨਾ ਗੁੱਸਾ ਆਊਗਾ ਮੇਰੀ ਵੇਚ ਬੜੀ ਕੀਤੀ ਜਾਂਦੇ ਆਹੋ ਉੱਥੇ ਏਡੀ ਵੱਡੀ ਹੋਈ ਆ ਮੈਂ ਚੱਲ ਨਿੱਕਾ ਨਿਆਣਾ ਹੈ ਜਾਂ ਬਿਮਾਰ ਨਾ ਹੋਵੇ ਮੈਂ ਇਹ ਵੀ ਚਾਹ ਹੁੰਦਾ ਵਾ ਚੱਲ ਨਿਆਣਾ ਉੱਥੇ ਥੋੜੇ ਦਿਨ ਰਹੂਗਾ ਚਾਹ ਹੁੰਦਾ ਨਾਨਕੇ ਜਿਹੜੇ ਸੋਸ ਇਹ ਮੈਂ ਚੱਲ ਜਾ ਯਾਰ ਉਹਦਾ ਵੀ ਘਰ ਹੀ ਚੱਲ ਜਾ ਫੇਰ ਸਰ ਕੇ ਮੈਂ 15 ਦਿਨ ਜਾ ਯਾਦ ਨੂੰ ਬਸ਼ਕਿਆ ਚਲੋ ਕੋਈ ਬਸ਼ਕਤਾਈ 15 ਦੀ ਮਹਾ ਮੇਰੇ ਸਾਹਣਾ 5-7 ਦਿਨ ਇਹਨੇ ਜਦੋਂ ਡਿਊਟੀ ਦਾ ਆਉਣਾ ਆਉਂਦੇ ਆ ਕੇ ਦੇਖਣਾ ਵੀ ਇੱਥੇ ਹੈ ਕੋਈ ਨੀ ਅਸਲ ਬੋਲਿਆ ਛੇਤੀ ਛੇਤੀ ਘਰ ਆ ਜਾ ਮੈਨੂੰ ਦੱਸਾਂ ਤੈਨੂੰ ਇਹਨੇ ਇੱਕ ਦਿਨ ਤੇ ਚੱਲ ਉੱਥੇ ਕੱਢ ਬਣਾਉ ਤੇ ਕੋਈ ਗੱਲ ਨਹੀਂ ਜਿਹੜਾ ਜਿੱਦਣ ਆਉਣਾ ਉਦੋਂ ਦਾ ਤੇ ਕਰਨਾ ਹੀ ਪੈਣਾ ਇਹ ਹੋ ਗਈ ਸਾਰਾ ਕੁਝ ਬਦਲ ਜਾਣਾ ਬੜੇ ਰੰਗ ਕੱਢਦੇ ਜੇ ਇਹਨੇ ਬਲੈਕ ਹੈ ਜੇ ਅੱਖਾਂ ਇਹ ਨਿਆਣੇ ਰੰਗ ਬਦਲਦੇ ਹੁੰਦੇ ਆ ਤਾਂ ਹਾਂਜੀ ਤੇ ਮੈਂ ਨਹਾ ਧੋ ਲਿਆ ਵਧੀਆ ਤੇ ਐਂ ਹੁਣ ਮੰਮੀ ਨੂੰ ਚੱਲਿਆ ਪਿੰਡ ਛੱਡਣ ਮੰਮੀ ਆਂਦੇ ਮੈਂ ਘੁੰਮਣ ਫਿਰਨ ਜਾਣਾ ਗੁਰਨਵਾਜ ਨੂੰ ਨਾਲ ਲੈਣਾ ਸੀ ਹੁਣ ਪਤਾ ਨਹੀਂ ਖੜਨਾ ਕਿ ਨਹੀਂ ਉਹ ਇਹਨਾਂ ਦੀ ਸਲਾਹ ਤੇ ਮੈਂ ਵਿਹਲਾ ਹੋ ਗਿਆ ਤੇ ਇਹ ਦੋਵੇਂ ਜਣੀਆਂ ਬੈਠੀਆਂ ਮੇਰੇ ਕੋਲ ਸੂਟ ਮੰਗਣ ਡੀਆਂ ਜੇ ਦੱਸ ਵੀ ਮੈਂ ਇੱਥੇ ਫੈਕਟਰੀ ਲਾਈ ਸੂਟਾਂ ਦੀ ਹਾਂ ਬਣਾਉਣਾ ਕਿੰਨੇ ਕਿੰਨੇ ਦਾ ਬਣਨਾ ਦੱਸੋ ਹੁਣੇ ਲੈ ਲਓ ਭਾਈ ਹੁਣੇ ਲੈ ਲਓ ਸੁੱਟ ਦੇਣਾ ਕਿਹੜੀ ਖੁਸ਼ੀ ਚ ਲੈਸਾਂ ਨਾਲ ਲੈ ਕਿਆ ਬਾਤਾਂ ਚੱਲ ਚੱਲੀਏ ਲੈਸਾਂ ਤੂੰ ਲਿਆ ਦਿੱਤੀਆਂ
ਯਾਰ ਸਾਰਾ ਸੁਤਰਾ ਕੇ ਚੱਲ ਲੈਸਾਂ ਉਹ ਸੂਟ ਹੋ ਗਿਆ ਇੱਕੋ ਕਟਿਆ ਗਿਆ ਚਲੋ ਵੀ ਚਲੋ ਵੀ ਚਲੋ ਵੀ ਚਲੋ ਇਸੇ ਖੁਸ਼ੀ ਚ ਕਟਿਆ ਗਿਆ ਬਾਏ ਬਾਏ ਲੈ ਦਿੰਦੇ ਆ ਮਾਂ ਪੁੱਤ ਦੇ ਇਧਰ ਕੱਪੜੇ ਪ੍ਰੈਸ ਕਰਨ ਆਪਣੀਆਂ ਚੁੰਨੀਆਂ ਪ੍ਰੈਸ ਕਰ ਕਰ ਰੱਖਣ ਦੀ ਸਾ ਜਿਹੜਾ ਮੇਰੀ ਅਲਮਾਰੀ ਆ ਸਾਰੀ ਸਾਫ਼ ਕਰਦੇ ਤੇ ਇੱਧਰ ਟਿੰਡੂ ਪ੍ਰਸ਼ਾਦ ਖੇਡਣ ਡਿਆ ਓਏ ਗੁਰਨਿਵਾਜ ਜੀ ਖੇਡਣ ਡਿਆ ਉਹਨੂੰ ਪਤਾ ਮੇਰੀ ਮਾਂ ਕੰਮੇ ਲੱਗੀ ਉਹਨੂੰ ਪਤਾ ਮੇਰੀ ਮਾਂ ਕੰਮੇ ਲੱਗੀ ਤਾਂ ਕਰਕੇ ਉਹ ਖੇਡਣ ਡਿਆ ਸੀ ਕਾਹਦੀ ਪੈਕਿੰਗ ਕਰਨ ਲਈ ਆਹ ਤੇਰਾ ਸੂਟ ਤੇ ਅੱਗੇ ਨਹੀਂ ਹੈਗਾ ਇਹ ਕੀ ਕਰਨ ਲੱਗੀ ਇੱਥੇ ਆਦਤ ਨਹੀਂ ਗੰਦੀਆਂ ਪਾਉਣੀਆਂ ਬੱਚੇ ਨੂੰ ਬਾਹਰ ਦੀ ਖੇਡਣ ਦੀ ਆਦਤ ਪਾਉਂਦੇ ਮੇਰੇ ਬਾਅਦ ਚੋਂ ਇੱਦਾਂ ਕਹਿੰਦੇ ਮੈਨੂੰ ਬਾਹਰ ਲੈ ਕੇ ਜਾਓ ਬਾਹਰ ਲੈ ਕੇ ਜਾਓ ਉਹਨੇ ਕਿਹੜਾ ਬਾਹਰ ਆਣ ਕੇ ਕੋਈ ਕੀਤਾ ਬਾਥਰੂਮ ਕਰਦਾ ਮੇਰੇ ਉੱਤੇ ਹੀ ਆਦਤਾਂ ਨੇ ਬੱਚੇ ਦੀਆਂ ਵਿਗਾੜਨੀਆਂ ਹੁਣ ਵੇਖੋ ਕਿੰਨਾ ਖੁਸ਼ ਇਹਨਾਂ ਹੁਣ ਇਹਦੇ ਕੋਈ ਢਿੱਡ ਪਿੜਦੀ ਨਾ ਹੁੰਦੀ ਤਾਂ ਨਹੀਂ ਹੁਣ ਅੰਦਰ ਇਹਨਾਂ ਦੇ ਅੰਦਰ ਇਹਨੂੰ ਪਤਾ ਨਹੀਂ ਇੱਥੇ ਬਾਹਰ ਆਣ ਕੇ ਖੁਸ਼ ਜਦੋਂ ਮੈਨੂੰ ਉਮੀਦ ਨਹੀਂ ਕਿ ਸਾਨੂੰ ਤੁਰ ਪਏ ਜਦੋਂ ਵਿੱਚੋਂ ਨਾ ਜਿੰਨਾ ਕਈ ਬੂਟੇ ਚੇਂਜ ਹੋਣ ਵਾਲੇ ਹੋਏ ਪੌਦੇ ਰੰਗ ਵੀ ਹੋਣ ਵਾਲਾ ਹੈ ਰੰਗ ਕੋ ਆਤਾ ਹੈ ਆਪਣਾ ਵੀ ਦੱਸਣਾ ਵੀ ਮੈਂ ਵਾਟਰ ਪੇਂਟ ਰੱਖਿਆ ਸਰ ਰੰਗ ਕਰਨ ਵਾਸਤੇ ਆਹ ਮੈਂ ਉਹਨਾਂ ਨੂੰ ਕਿਹਾ ਤੇ ਉਹ ਕਹਿੰਦੇ ਕਿ ਨਹੀਂ ਤੁਸੀਂ ਨਵੇਂ ਲਿਆ ਕੇ ਲਾ ਲਓ ਨਵਾਂ ਪੇਂਟ ਲਿਆ ਕਰ ਉਹ ਕਿੱਥੇ ਗਿਆ ਉਹ ਪਤਾ ਨਹੀਂ ਸੁੱਟ ਸੁੱਟ ਦਿੱਤਾ ਤੁਸੀਂ ਦੱਸਣਾ ਪੇ ਨਹੀਂ ਮੈਂ ਸਾਰੇ ਹੁਣ ਮੈਂ ਥੋੜੇ ਜੇ ਅੰਦਰ ਲਿਆ ਕੇ ਹੁਣ ਸਾਰੇ ਕਲਰ ਕਲਰ ਹੋ ਗਿਆ ਨਾ ਕਰੇ ਹੁਣ ਮੈਂ ਉਹਨਾਂ ਨੂੰ ਪੁੱਛ ਕੇ ਤੇ ਜਿਹੜੇ ਜਿਹੜੇ ਆਹ ਵਾਲੇ ਪੌਦੇ ਇਹ ਨਹੀਂ ਪਾ ਲਾ ਸਕਦੇ ਕਿਉਂਕਿ ਉਹਨਾਂ ਵਿੱਚ ਆਕਸੀਜਨ ਚਾਹੀਦੀ ਹੁੰਦੀ ਉਹਨਾਂ ਨੂੰ ਪੂਰੀ ਤੇ ਅਸਰ ਕੇ ਆਪਾਂ ਅੰਦਰ ਵਾਲੇ ਵੱਖਰੇ ਲਿਆ ਕੇ ਆਵਾਂਗੇ ਮੇਰਾ ਤਾਂ ਡੇ ਕੰਨਾਂ ਦੇ ਦੋ ਰੱਖੀਏ ਕਮਲੇ ਮੈਂ ਪਰ ਨੇਰੀ ਨਾ ਡੇਗਣਾ ਪੈਣ ਟੁੱਟ ਜਾਣਾ ਨਹੀਂ ਛੋਟੇ ਵਾਲੇ ਲਿਆਵਾਂਗੇ ਉਹ ਵੀ ਟੁੱਟ ਜਾਣੇ ਨੇਰੀ ਨਾਲ ਉਹ ਟੁੱਟ ਇੰਨੇ ਨਹੀਂ ਲੋ ਸਾਰੇ ਰੱਖੇ ਹੁੰਦੇ ਉਹਨਾਂ ਦੇ ਨਹੀਂ ਟੁੱਟਦੇ ਸਿਰ ਨਾ ਪਾੜ ਜੇ ਕਿਤੇ गुड्डी गड्डी अड़ जे किसी दी डोर खिंच लगा की आखा दे गुड्डियां मंगे करनी इन्हें गुड्डियां मंगे करनी वड्डा हो गए मेरे को नहीं इन्हें नहीं आता पानी गुड्डियां गड्डियां दी पानी पानी क्यों नहीं इन्हें आप ही पा लेनी है सही गल बच्चे ने प्याता पै लेनी है इन्हें वे के मगर कॉफी नहीं चाय पीछे नहीं चाय पीछे